ਤੁਹਾਡੇ ਘਰ 'ਚ ਵੀ ਕਿਸੇ ਨੂੰ ਠੰਡ ਲੱਗੀ ਹੈ, ਛਾਤੀ ਜਾਮ ਹੈ, ਗਲਾ ਸੁੱਕਿਆ ਹੋਇਆ ਹੈ, ਖਾਂਸੀ ਹੈ, ਤਾਂ ਇੱਕ ਬਹੁਤ ਵਧੀਆ ਉਪਾਅ ਹੈ ਜੋ ਅਸੀਂ ਕਰਨ ਜਾ ਰਹੇ ਹਾਂ। ਪਹਿਲਾਂ ਤਾਂ ਇੱਕ ਪੈਨ ਦੇ ਵਿੱਚ ਚਾਹ ਬਣਾ ਲਓ। ਪਾਣੀ ਉਬਲਣਾ ਅਸੀਂ ਰੱਖਿਆ ਹੋਇਆ ਹੈ। ਪਹਿਲਾਂ ਪ੍ਰੋਪਰ ਚਾਹ ਬਣਾ ਲਓ ਆਪਣੇ ਸਟਾਈਲ ਦੀ, ਜਿੱਦਾਂ ਦੀ ਮਰਜ਼ੀ। ਠੀਕ ਹੈ, ਅਸੀਂ ਸਿੰਪਲ ਚਾਹ ਬਣਾ ਰਹੇ ਹਾਂ। ਪਾਣੀ ਬੋਇਲ ਕਰਕੇ ਚਾਹ ਪੱਤੀ ਤੇ ਚੀਨੀ ਪਾਵਾਂਗੇ ਤੇ ਪਾਵਾਂਗੇ ਦੁੱਧ। ਇੱਕ ਇਲਾਇਚੀ ਵੀ ਪਾ ਲੈਂਦੇ ਹਾਂ। ਹੁਣ ਦੁੱਧ ਪਾ ਕੇ ਚਾਹ ਬਣਾਉਂਦੇ ਹਾਂ। ਸੈਕਿੰਡ ਸਾਈਡ ਇੱਕ ਹੋਰ ਪੈਨ ਨੂੰ ਪ੍ਰੀ ਹੀਟ ਕਰਕੇ ਉਹਦੇ ਵਿੱਚ ਅਪਰੋਕਸੀਮੇਟ 2 ਚਮਚ ਦੇਸੀ ਘਿਓ ਪਾਓ। ਜਦ ਘਿਓ ਹੋ ਜਾਊ ਗਰਮ ਤੇ ਬਣ ਜੇਗੀ ਚਾਹ, ਤਾਂ ਆਪਾਂ ਥੋੜੀ ਜਿਹੀ ਚਾਹ ਜੋ ਦੇਸੀ ਘਿਓ ਆਪਾਂ ਗਰਮ ਕੀਤਾ ਹੈ ਉਹਦੇ ਵਿੱਚ ਪਾਣੀ ਹੈ ਤੇ ਉਨੀ ਕੁ ਚਾਹ ਪੀਣ ਨੂੰ ਦੇਣੀ ਹੈ।